ਥਾਣਾ ਧਾਰੀਵਾਲ SHO ਮਨਜੀਤ ਸਿੰਘ ਨੇ ਅਤੇ ਐਡੀਸ਼ਨਲ SHO ਪਰਮਵੀਰ ਸਿੰਘ ਨੇ 9 ਹੌਲਦਾਰਾਂ ਨੂੰ ਚੰਗੀਆਂ ਸੇਵਾਵਾਂ ਅਤੇ ਇਮਾਨਦਾਰ ਹੌਲਦਾਰਾਂ ਨੂੰ ਸਟਾਰ ਲਗਾ ਕੇ ਤਰੱਕੀ ਦਿੱਤੀ, ਜਿਨ੍ਹਾਂ ਦੇ ਨਾਮ ਰਾਜਿੰਦਰ ਕੁਮਾਰ, ਬਲਵਿੰਦਰ ਸਿੰਘ, ਸੁਲੱਖਣ ਸਿੰਘ, ਗੁਲਸ਼ਨ ਸਿੰਘ, ਨਿਰਮਲ ਸਿੰਘ, ਗੁਰਪ੍ਰੀਤ ਸਿੰਘ, ਰਾਜਕੁਮਾਰ, ਕਿਸ਼ੋਰ ਕੁਮਾਰ ਅਤੇ ਨਰੇਸ਼ ਕੁਮਾਰ ਨੂੰ ਸਟਾਰ ਲਗਾਏ ਗਏ। ਮਾਨਯੋਗ DGP ਸਾਹਿਬ ਪੰਜਾਬ ਅਤੇ ਮਾਨਯੋਗ SSP ਸਾਹਿਬ ਜੀ ਨੇ, ਗੁਰਦਾਸਪੁਰ ਜੀ ਨੇ ਨਵੀਂ ਜਿਹੜੀ ਪੋਲਿਸੀ ਸਰਵਿਸ ਮੈਟਰ ਵਾਲੀ ਆ, ਉਹਦੇ ਵਿੱਚ ਮੇਰੇ ਥਾਣੇ ਦੇ 9 ਜਵਾਨ ਆ ਜਿਨ੍ਹਾਂ ਨੂੰ ਬਤੌਰ ASI ਤਰੱਕੀ ਦਿੱਤੀ ਆ, ਅਤੇ ਉਹਨਾਂ ਨੂੰ ਅੱਜ ਜਿਹੜਾ ਵਾ ਸਟਾਰ ਸੈਲੀਬ੍ਰੇਸ਼ਨ ਕਰਕੇ ਅਤੇ ਮੁਬਾਰਕ ਦਿੱਤੀ ਆ, ਔਰ ਉਹਨਾਂ ਨੂੰ ਇਹ ਹਦਾਇਤ ਕੀਤੀ ਆ ਔਰ ਸਮਝਾਇਆ ਗਿਆ ਕਿ ਅੱਜ ਤੋਂ ਤੁਸੀਂ ਇੱਕ ਨਵੇਂ ਰੈਂਕ ਦੇ ਵਿੱਚ ਜੁਆਇਨਿੰਗ ਕੀਤੀ ਆ, ਆਪਣੀ ਅਕਾਊਂਟੇਬਿਲਟੀ ਅਤੇ ਔਰ ਰਿਸਪੋਂਸੀਬਿਲਟੀ ਨੂੰ ਵੇਖਦੇ ਹੋਏ ਜਿਹੜਾ ਉਹ ਤੁਹਾਡਾ ਜਿਹੜਾ ਰੈਂਕ ਆ ਉਹਦੇ ਨਿਯਮ, ਉਹਦੀ ਮਰਿਆਦਾ ਦੇ ਮੁਤਾਬਕ ਜਿਹੜੀ ਆਪਣੀ ਡਿਊਟੀ ਕਰਨੀ ਆ, ਅਤੇ ਜਿਹੜਾ NGO ਰੈਂਕ ਆ ਇਹਦੇ 'ਤੇ ਪਬਲਿਕ ਜਿਹੜੀ ਆ ਉਹ ਕਾਫੀ ਜਿਹੜੀ ਆ ਆਸ ਰੱਖਦੀ ਆ, ਉਹ ਪਬਲਿਕ ਦੀ ਆਸ ਦੇ ਮੁਤਾਬਕ ਜਿਹੜੀ ਆ ਡਿਊਟੀ ਕਰਕੇ ਅਤੇ ਮਹਿਕਮੇ ਦਾ ਅਤੇ ਆਪਣਾ ਨਾਮ ਜਿਹੜਾ ਰੋਸ਼ਨ ਕਰਨ। ਇਸੀ ਲੜੀ ਦੇ ਵਿੱਚ ਜਿਹੜੇ 9 ਮੇਰੇ ਥਾਣੇਦਾਰ ਸਾਹਿਬ ਬਣੇ ਨੇ ਉਹਨਾਂ ਦਾ ਨਾਮ ਆ ASI ਰਜਿੰਦਰ ਕੁਮਾਰ, ASI ਬਲਵਿੰਦਰ ਸਿੰਘ, ASI ਸੁਲੱਖਣ ਸਿੰਘ, ASI ਗੁਲਸ਼ਨ ਸਿੰਘ, ASI ਨਿਰਮਲ ਸਿੰਘ, ASI ਗੁਰਪ੍ਰੀਤ ਸਿੰਘ, ASI ਰਾਜ ਕੁਮਾਰ, ASI ਕਿਸ਼ੋਰ ਕੁਮਾਰ, ASI ਨਰੇਸ਼ ਕੁਮਾਰ। ਇਹ ਸਾਰਿਆਂ ਨੂੰ ਅੱਜ ਮੈਂ ਮੁਬਾਰਕ ਵੀ ਦਿੱਤੀ ਆ ਔਰ ਮੈਂ ਮਹਿਕਮੇ ਦੀਆਂ ਡਿਊਟੀ ਪ੍ਰਤੀ ਇਹਨਾਂ ਨੂੰ ਅਵੇਅਰ ਵੀ ਕੀਤਾ ਵਾ, ਔਰ ਮੈਂ ਇਹ ਵੀ ਇਹਨਾਂ ਨੂੰ ਕਿਹਾ ਕਿ ਕੰਮ ਦੇ ਪ੍ਰਤੀ ਕੋਈ ਵੀ ਇਹਨਾਂ ਨੂੰ ਮੁਸ਼ਕਲ ਆਉਂਦੀ ਆ, ਕੋਈ ਫੋਨ 'ਤੇ ਵੀ ਪੁੱਛ ਸਕਦੇ, ਮੇਰੇ ਕੋਲ ਫਿਜੀਕਲ ਤੌਰ 'ਤੇ ਵੀ ਆਣ ਕੇ ਡਿਸਕਸ ਕਰ ਸਕਦੇ ਆ, ਔਰ ਮੈਂ ਮੇਰੀ ਪੂਰੀ ਕੋਸ਼ਿਸ਼ ਹੋਏਗੀ ਜਿੰਨੇ ਮੇਰੇ ਕੋਲ ਇਹ ਆਫੀਸਰ ਬਣੇ ਨੇ ਮੈਂ ਇਹਨਾਂ ਨੂੰ ਕੰਮ ਦੇ ਵਿੱਚ ਪੂਰੀ ਤਰ੍ਹਾਂ ਟ੍ਰੇਨਡ ਕਰਾਂਗਾ। ਥੈਂਕ ਯੂ। ਆਵਾਜ਼ ਕੰਮ TV ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਰਿਪੋਰਟ।